ਆਪਾਂ ਪਹੁੰਚ ਗਏ ਬਰੈਂਪਟਨ ਮਿਸੀਸਾਗਾ। ਬਾਈ ਹੋ ਗਏ ਵਿਹਲੇ, ਹੁਣ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ। ਹਾਂ ਬਾਈ ਕਰੋ ਟਿਮ ਚੈੱਕ। ਟਿਮ ਤੁਹਾਨੂੰ ਹਰ ਥਾਂ ਮਿਲ ਜਾਣੀ ਕੈਨੇਡਾ ਦੇ। ਕੈਨੇਡਾ ਵਿੱਚ ਤੁਹਾਨੂੰ ਟਿਮ ਹਰ ਜਗ੍ਹਾ ਹਰ ਪੰਪ 'ਤੇ ਤੁਹਾਨੂੰ ਸਾਰੇ ਪਾਸੇ ਮਿਲ ਹੀ ਜਾਣੇ ਆ। ਕੋਈ ਟਿਮ ਹੈ ਮਸ਼ਹੂਰ ਫਿਰ ਇਹਦੇ ਕਰਕੇ ਹੀ ਆ। ਬਾਕੀ ਟਿਮ ਦੀ ਚਾਹ ਚੂ ਵਧੀਆ ਵਾ, ਕੌਫੀ ਵਧੀਆ ਪੀਣ ਨੂੰ, ਡਰਾਈਵਰ ਵੀਰਾਂ ਵਾਸਤੇ ਵਧੀਆ। ਟਰੱਕ ਸਟਾਪ 'ਤੇ ਹੁੰਦੇ ਆ ਸਾਰੇ ਪਾਸੇ। ਮੌਸਮ ਵਧੀਆ, ਧੁੱਪ ਲੱਗੀ ਅੱਜ, ਚੈੱਕ ਕਰ ਸਕਦੇ। ਲਓ ਬਾਈ ਆਪਣਾ ਟੀਮਮੇਟ ਬਾਈ। ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਠੀਕ ਠਾਕ ਜੋ? ਠੀਕ ਠਾਕ ਜੀ। ਮਾਝੇ ਵਾਲੀ ਬੋਲੀ ਠੀਕ ਠਾਕ ਜੋ? ਹਾਂ ਅੱਜ ਸੂਰਜ ਮੱਥਾ ਟੇਕਦਾ ਪੂਰਾ ਹੈ ਸਿਰ, ਵਧੀਆ ਲੱਗਿਆ। ਸਨੋ ਦੇ ਬਾਪੂ, ਸਨੋ ਕੈਨੇਡਾ ਸਨੋ ਹੀ ਆ, ਹੋਰ ਕੀ ਲੱਭਣਾ ਤੁਹਾਨੂੰ। ਆ ਬਾਈ ਆਈ ਜਾਂਦਾ ਇੱਕ ਹੋ ਗਿਆ। ਬਾਕੀ ਹੁਣ ਜਾਵਾਂਗੇ ਗੁਰਦੁਆਰਾ ਸਾਹਿਬ, ਲੰਗਰ ਪਾਣੀ ਛਕ ਕੇ ਉੱਥੇ ਚਾਹ ਵਗੈਰਾ ਪੀ ਕੇ ਫਿਰ ਤੁਰਾਂਗੇ ਲੋੜ ਨੂੰ ਵਾਪਸੀ ਸਰੀ ਦੀ ਬਾਇਆ ਵਿਨੀਪੈਗ। ਬਾਕੀ ਦੇਖੋ ਰਾਤ ਨੂੰ ਹਾਈਵੇ ਬੰਦ ਹੁੰਦਾ ਕਿ ਨਹੀਂ ਹੁੰਦਾ, ਕੀ ਚੱਕਰ ਪੈਂਦਾ। ਬਾਬਾ ਸੁੱਖ ਰੱਖੇ, ਵਧੀਆ ਰਵੇ ਤਾਂ ਠੀਕ ਆ, ਕਿਉਂਕਿ ਹਾਈਵੇ ਐਰਕੀ ਬੰਦ ਬਹੁਤ ਰਹੇ ਆ। ਪਿੱਛੇ ਲਾਸਟ ਈਅਰ ਤਾਂ ਠੀਕ ਹੀ, ਪਿਛਲੇ ਸਾਲ ਤੇ ਘੱਟ ਹੀ ਐਰਕੀ ਤੇ ਹਾਈਵੇ ਗੋਲਡਨ ਜਿੱਦਾਂ ਆਏ ਆ ਪਿੱਛੇ ਬੰਦ ਹੋ ਗਿਆ। ਬਸ ਇਹੀ ਚੱਕਰ ਆ ਕਿ ਹਾਈਵੇ ਉਹ ਜਗ੍ਹਾ ਬੰਦ ਹੋਏ ਆ। ਲਓ ਜੀ, ਕਨਵਰਪਾਲ ਸਿੰਘ KP ਜੋ ਕਿ ਸਨੋ ਦੇ ਵਿੱਚ ਪਾਉਂਦਾ ਜਾਂਦਾ ਧੱਕ ਮਿੱਤਰੋ, ਧੱਕੀ ਜਾਂਦਾ ਕਹਿੰਦੇ ਸਨੋ ਨੂੰ। ਕਹਿੰਦਾ ਭੁੱਖ ਲੱਗੀ, ਹੁਣ ਜਾ ਕੇ ਦਬ ਤੋਂ ਗੁਰੂ ਘਰ ਕਹਿੰਦਾ ਬੇਸਣ ਖਾਣਾ ਕਹਿੰਦੇ ਮੁੰਡੇ ਨੇ। ਬੇਸਣ ਖਾਵਾਂਗੇ ਵੀਰੇ, ਬੇਸਣ ਖਾਵਾਂਗੇ, ਬੇਸਣ ਬੂਸਣ ਖਾ ਕੇ ਚਾਹ ਪਾਣੀ ਪੀ ਕੇ ਫਿਰ ਚਾਲੇ ਪਾਵਾਂਗੇ PC ਨੂੰ। ਅੱਗੇ ਬਹੁਤ ਲੇਟ ਆ ਵੀਰੇ, 2 ਦਿਨ ਅੱਗੇ ਵੀ ਰਾਸਤੇ ਦੇ ਵਿੱਚ ਰੋਡ ਰਾਡ ਬੰਦ ਰਹੇ, ਤਾਂ ਕਰਕੇ ਥੋੜ੍ਹਾ ਜਿਹਾ ਸਨੋ ਦਾ ਕਰਕੇ ਹੋ ਜਾਂਦੇ ਆ ਖਰਾਬ ਰੋਡ। ਆਹ ਦਿਨਾਂ ਦੇ ਵਿੱਚ ਇੱਦਾਂ ਹੀ ਰਹਿੰਦਾ ਵਾ। ਠੀਕ ਆ ਫਿਲਹਾਲ ਟੋਰਾਂਟੋ ਸਾਫ਼ ਹੁਣ ਤਾਂ ਵਧੀਆ, ਉੱਦਾਂ ਕਾਫੀ ਸਨੋ ਪੈ ਗਈ। ਰੋਡ ਰਾਡ ਤਾਂ ਵੈਸੇ ਕਰ ਹੀ ਦਿੰਦੇ ਆ ਸਾਫ਼ ਇਹ। ਲਓ ਵੀਰੇ ਆਹ ਕਰੋ ਚੈੱਕ, ਲੱਗੀ ਆ ਸੈਣੀ ਟਰਾਂਸਪੋਰਟ, ਸੈਣੀ ਲੋਜਿਸਟਿਕਸ। ਇਹ ਹੈਗੀ ਸੈਣੀ ਟਰਾਂਸਪੋਰਟ ਬਰੈਂਪਟਨ ਦੀ। ਇਹ ਆ ਕਹਿੰਦੇ ਪਿੰਡ ਵਾਲੀ ਨਹਿਰ। ਇਹ ਪਿੰਡ ਸਾਡੇ ਨੈਣੇਕੋਟ ਦੀ ਨਹਿਰ ਆ, ਇਹ ਜੰਮੀ ਪਈ ਆ ਸਨੋ ਨਾਲ। ਇਹਦੇ ਇੱਥੇ ਬਹੁਤ ਪਾਣੀ ਹੁੰਦਾ, ਬਸ ਇਹ ਜੰਮ ਗਈ ਹੁਣ। ਸਨੋ ਕਹਿੰਦੇ -50 ਡਿਗਰੀ ਟੈਂਪਰੇਚਰ ਆ ਇੱਥੇ, ਔਖਾ। ਆ ਗਿਆ ਵੀਰੇ ਕੈਨੇਡਾ ਦੇ ਬੱਸ ਸਟੈਂਡ। ਇੱਥੇ ਬੱਸ ਸਟਾਪ ਆ, ਇੱਥੇ ਕਰ ਸਕਦੇ ਆ ਵੇਟ। ਉਹ ਆ ਗਿਆ ਵੀਰੇ ਗੁਰੂ ਘਰ। ਲਓ ਜੀ ਆਪਾਂ ਪਹੁੰਚ ਗਏ ਗੁਰੂ ਘਰ, ਟੇਕਾਂਗੇ ਗੁਰਦੁਆਰਾ ਸਾਹਿਬ ਮੱਥਾ। ਇਹ ਵੀਰੇ ਹੈਗਾ ਓਂਟਾਰੀਓ ਖਾਲਸਾ ਦਰਬਾਰ ਮਿਸੀਸਾਗਾ। ਵੱਗ ਦੇ ਨਿਸ਼ਾਨ ਸਦਾ ਰਹਿਣ ਝੂਲਦੇ। ਜਹਾਜ਼ ਇੱਥੇ ਮਿੰਟ ਮਿੰਟ ਦੇ ਜਾਂਦੇ ਆ। ਆਪਾਂ ਜੀ ਪਹੁੰਚ ਗਏ ਗੁਰਦੁਆਰਾ ਸਾਹਿਬ, ਆ ਗਏ ਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਅੰਦਰ ਜਾ ਕੇ ਐਂਟਰੀ ਕਰਾਵਾਂਗੇ, ਦਰਸ਼ਨ ਗੁਰਦੁਆਰਾ ਸਾਹਿਬ ਦੇ। ਲਓ ਜੀ ਮਿਲਦੇ ਆ ਤੁਹਾਨੂੰ ਅੱਗੇ। ਲਓ ਜੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਕੀਰਤਪੁਰ ਸਾਹਿਬ ਪਾਰਕ ਬਣੀ ਆ, ਜਿੱਥੇ ਅਸਥੀਆਂ ਪੈਂਦੀਆਂ। ਇੱਥੇ ਵੀ ਸਰਜਨ ਹੁੰਦੇ ਆ, ਜਿੱਦਾਂ ਤੁਹਾਨੂੰ ਪਤਾ। ਤੇ ਇੱਥੇ ਅਸਥੀਆਂ ਦੀ ਇਹ ਪਾਰਕ ਆ ਸਾਰੀ। ਗਾਂਹ ਜਾ ਕੇ ਉੱਥੇ ਇੱਕ ਨਹਿਰ ਆ ਛੋਟੀ, ਉੱਥੇ ਅਸਥੀਆਂ ਵੀ ਸਰਜਨ ਹੁੰਦੀਆਂ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਗੁਰੂ ਘਰ ਦੇ ਲੰਗਰ ਦੀ ਖੁਸ਼ਬੂ, ਕਿਆ ਬਾਤ ਹੈ। ਵਾਹਿਗੁਰੂ ਜੀ। ਇਹ ਆ ਜੀ ਐਂਟਰੀ ਗੁਰਦੁਆਰਾ ਸਾਹਿਬ ਦੀ। ਆ ਗਏ ਜੋੜਾ ਘਰ। ਹਾਂਜੀ ਇਹ ਸਾਰਾ ਜੋੜਾ ਘਰ ਆ, ਬਾਹਰ ਦਾ ਏਰੀਆ। ਲਓ ਜੀ ਆਪਾਂ ਕੀਤਾ ਟਰੱਕ ਰਵਾਨਾ ਹੁਣ ਬਰੈਂਪਟਨ ਤੋਂ ਸਰੀ ਨੂੰ। ਤੇ ਬਾਈ ਮੇਰਾ ਨਾਲ ਬੈਠਾ ਟੀਮਮੇਟ, ਤੇ ਚੱਕ ਲਿਆ ਲੋਡ ਆਪਾਂ। ਹੁਣ ਤੁਹਾਨੂੰ ਦੱਸਦੇ ਨਾਲ ਨਾਲ ਧੁੱਪ ਲੱਗੀ ਹੋਈ ਆ, ਦਿਨ ਵਧੀਆ ਲੱਗ ਗਿਆ ਅੱਜ। ਤੇ ਬਾਕੀ ਹੁਣ ਤੁਹਾਨੂੰ ਜਾਂਦੇ ਜਾਂਦੇ ਦੱਸਦੇ ਆ। ਸੂਰਜ ਆਪਣਾ ਚੜ ਗਿਆ, ਦਿਨ ਤੇ ਵਧੀਆ ਲੱਗ ਗਿਆ, ਪਰ ਸਨੋ ਦਾ ਤੇ ਬੁਰਾ ਹਾਲ ਆ। ਆ ਲੱਗੇ ਆ ਟਰੱਕ ਸਪੋਰਟ ਤੇ, ਪਾਰਕਿੰਗ ਤੇ ਸਾਰੇ। ਆਪਣਾ ਇੱਧਰ ਲੱਗਾ ਟਰੱਕ। ਕਿਨੇ ਕੀਤਾ ਪੂਰਾ ਹਾਲ ਸਨੋ ਨੇ। ਔਖਾ ਹੀ ਆ ਬਾਈ, ਲਾਈਨਾਂ ਲੱਗ ਗਈਆਂ ਇੱਧਰ ਵੀ ਪਿੱਛੇ ਵੀ। ਖੜਦਾ ਨਹੀਂ ਨਾ, ਖਾਲੀ ਫਲੈਟ ਬੈਠਾ ਘੁੰਮੀ ਆ। ਹਾਂ ਹਿੱਲ ਗਿਆ, ਸਨੋ ਪੈਮ ਹੋ ਗਈ ਜਦ। ਲੰਘਣਾ ਨਹੀਂ ਹੁਣ, ਤੂੰ ਰਾਹ ਬੰਦ ਕਰ ਲਿਆ ਵਾ। ਉਹਦਾ ਪਤਾ ਨਹੀਂ, ਮੈਂ ਗੋਲ ਗੜ ਦੇਖਿਆ ਨਹੀਂ। ਰੁਕ ਜਾ, ਇਹਨਾਂ ਨੂੰ ਜਾਣਦੇ, ਇਹਨੂੰ ਕਹਿੰਦੇ ਕੱਢ ਲੈਣ। ਆਹ ਜੀ ਟੱਕਣ ਲੱਗਿਆ ਟਿਮ ਪੀਏ ਸਨੋ ਚ ਵਾਵਾ ਸ਼ਹਿਰ ਦੇ।